लुडन मंडी रोड पी के चैनल देखने वाले तमाम उस दोस्तों साढ़े तरफ अस्सलाम वालेकुम। मेरा नाम मोहम्मद असगर है और दोस्तों आज तारीख है 16 अप्रैल दिन हफ्ते का। इस दिन तुम जिला बावन नगर की मदरसा मंडी 07 के साहिवाल चोलिस्तानी और देसी नस्ल के बछड़े आके खरीदारी कर सकते हो। अज की मंडी की सूरत हाल तुम्हें एक दफ़ा चैक करवा देना कि इस मंडी के किस रेंज के कितने तादाद बछड़े और खरीदार आए हैं। जानवर और दोनों चीज़ों के कमी फील की जा रही है, महसूस की जा रही है। अज के रेट इस मंडी के की चल रहे हैं, गल करके अंदाजा करने की कोशिश कर रहे हैं कि अज की डिमांड बाई कि कर रहे हैं और फाइनल किन्ने तक सेल करना चाहते हैं। जी अस्सलाम वालेकुम। वालेकुम सलाम सर, नाम दसना जी? उमर फारूक। उमर साहब किन्ने का बछड़े लेके आए हो? बछड़े छे लेंदे आ। छे लेके आए हो? हां जी। ते दो सेल होए ने, चार बाकी ने? हां जी दो सेल। ठीक हो गए, इस तरह की कंडीशन चल रही है। तकरीबन 11 के करीब टाइम हो चुका है और मंडी की परफॉर्मेंस थोड़े सामने है जी। सर ए तो बारे जरा शुरू करिए, नस्ल कड़ी है जी, छोटा बछड़ा खड़ा जी? ए जी चोलिस्तानी है। चोलिस्तानी है जी। हां जी। किन्ने महीना दा जी? किन्ना ए जी? एक 9 महीना दा। 9 महीना दा। किन्ना रेट कर रहे हो? डिमांड किन्नी कर दे तो फाइनल? डिमांड जी 36000 करने आ। आखरी किन्ना कर दे हो फुल रियायत करके? फुल रियायत का 32 दा जी। जी 32000 आखरी रेट आ चुका है। नंबर 2 दे बारे भी डिस्कस करने आ भरा नाल। सर ए नस्ल कड़ी है जी? ए चोलिस्तानी है। चोलिस्तानी है जी। हां जी। वजन दा या उम्र दा आईडिया दसो? ए वजन जी दा 2 माणे। अच्छा ठीक हो गया। ए उम्र दी है 1.5 साल। ठीक हो गया। किन्नी डिमांड कर दे, किन्ने तक सेल करना चाहंदे? इदा डिमांड 70000 करने आ। आखरी किन्ना कर दे हो फुल रियायत करके? 62000। 62000 आखरी रेट आ चुका जी। मतलब ये मजीद कोई डिस्काउंट हो सकता है अगर कोई दोस्त 55000 की ऑफर करे? ठीक ख्याल है, इरादा बनना नहीं करना? नहीं होना जी। जी 62000 बड़ा मुनासिब जिहा रेट शेयर किया, इस वास्ते ना कर रहे हैं जी। सर ये बारे की कहते हो, इसका रेट कितना कर रहे हो जी? रेट दा इको करना है, 60000 फाइनल जी। जी फाइनल आ चुका जी। ਇਹਦਾ ਵੀ ਬਰਾਬਰ ਰੇਟ ਹੈ? ਨਹੀਂ ਜੀ। ਤੇ ਇਸ ਦਾ ਕਿੰਨਾ ਰੇਟ ਕਰ ਰਹੇ ਹੋ? ਇਹ ਹੋਰ ਨਸਲ ਹੈ। ਇਹ ਹੋਰ ਨਸਲ ਹੈ ਜੀ ਜੀ ਬਿਲਕੁਲ। ਤੇ ਇਸ ਦਾ ਕਿੰਨਾ ਕਰ ਰਹੇ ਹੋ ਸਰ? ਇਹਦਾ 75000 ਕਰਨਾ ਹੈ ਫਿਰ, 65000 ਦੇਣਾ ਜੀ। 65000 ਇਹਦਾ ਆਖਰੀ ਰੇਟ ਆ ਚੁੱਕਾ ਜੀ। ਹਾਂਜੀ। ਉਮਰ ਵਜ਼ਨ ਕਿੰਨਾ ਕਰ ਚੁੱਕਾ ਜੀ? ਇਹਦੇ 1.5 ਸਾਲ ਉਮਰ ਹੈ। ਠੀਕ ਹੋ ਗਿਆ ਵਜ਼ਨ ਤਕਰੀਬਨ ਜੀ। ਜੀ ਠੀਕ ਹੋ ਗਿਆ। ਮੋਬਾਈਲ ਨੰਬਰ ਦੱਸਣਾ ਜੀ? 0321-580-9953 जी 9953 तुहाडे स्क्रीन ते इहनां दा मोबाइल नंबर आ चुका जी। उमर फारूक साहब दा राबता करके इहनां कोल तुसीं खरीदारी कर सकदे हो। सर मदरसा मंडी च इस टाइम मौजूद हो तुसीं, रिहायश कड़े इलाके च है जी? चक अली शेर। चक अली शेर इत्थे बावन नगर दा इलाका जी? हाँ जी बावन नगर जी। जी ठीक हो गया जी, राबता करके इहनां तुसीं परचेजिंग कर सकदे हो। मसीद अगे चलां जी, कुछ बछड़े तुहानूं चैक करवावण दी कोशिश कर रहे हैं ताकि मंडी दी ओवरऑल कंडीशन सामने आ सके। माशाल्लाह जोड़ी खड़ी जी, बड़ी लाजवाब किस्म दी, सोहणे बछड़े, माशाल्लाह सोहणे जी, खूबसूरत बछड़े लै के खड़े ने जी, प्राई कहंदे ने जी। इस तरह की कंडीशन है, इस को जरा रेट असं शेयर करवा देना कि किन्नी डिमांड कर रहे हैं और फाइनल किन्ने तक सेल करना चाहते हैं जी। जी अस्सलाम वालेकुम। सर की नाम जी तुहाडा? उमर खान। सर ये बारे की कहते हैं, नस्ल कड़ी है जी? नस्ल कड़ी है? नस्ल सर तुसी भी बोल बो, ये बारे सर तुसी दसो, ये बारे की कहते हो? ये नस्ल कड़ी है? चोलिस्तानी है जी। हाँ जी। अच्छा ठीक हो गया। किन्ने किन्ने वजन च, वजन का आइडिया है? तकरीबन 2.5 मन। अच्छा किन्ना रेट कर रहे हो? 2.5 मन ज्यादा दस रहे हो, किन्ना रेट कर रहे हो जी? रेट इन्हों का कर रही हैं 140 जोड़ी का? जोड़ी का। तो फुल रियायत करके किन्ना कर दो आखिरी रेट? आखिरी रेट 130 जी। 1,30,000 जोड़ी का भाई कहना जी आखिरी रेट है। मोबाइल नंबर है दस दो, नंबर की थोड़ा? 0324 जी जी 6657 जी 558 ਤੁਹਾਡੀ ਸਕਰੀਨ ਤੇ ਬਾਈ ਦਾ ਮੋਬਾਈਲ ਨੰਬਰ ਆ ਚੁੱਕਾ ਜੀ। ਜੀ ਬਾਈ ਕਹਿੰਦੇ ਨੇ ਕਿ ਸਾਡੇ ਜਾਨਵਰ ਚੈੱਕ ਕਰਵਾਓ ਜੀ। ਚਲੋ ਜੀ ਉਹ ਚੱਲ ਕੇ ਤੁਹਾਨੂੰ ਚੈੱਕ ਕਰਵਾ ਦਿੰਦੇ ਆ ਕਿ ਡਿਸਕਾਊਂਟ ਕਿੰਨਾ ਕਰਦੇ ਨੇ ਔਰ ਇਹਦੇ 'ਚ ਰਿਆਇਤ ਕਿੰਨੀ ਕੁ ਕਰਦੇ ਨੇ, ਕਿਉਂਕਿ ਜਿਹੜੇ ਭਾਈ ਮਾਸ਼ਾਲਾ ਜੀ ਜਾਨਵਰ ਬੜੇ ਲਾਜਵਾਬ ਲੈ ਕੇ ਖੜੇ ਨੇ ਜੀ, ਡਿਟੇਲ ਲੈ ਲੈਂਦੇ ਆ ਜੀ। ਜੀ ਸਰ ਨਾਮ ਦੱਸਣਾ ਜੀ ਪਹਿਲਾਂ? ਮੁਹੰਮਦ ਮੁਨੀਰ ਜੱਲੂਕਾ, ਬਸਤੀ ਖੋਖਣਾ ਜੀ, ਚੱਕ ਮਦਰਸਾ। ਠੀਕ ਹੋ ਗਿਆ, ਠੀਕ ਹੋ ਗਿਆ। ਕਿੰਨੇ ਕੱਜ ਬੱਚੇ ਲੈ ਕੇ ਆਏ ਹੋ ਤੁਸੀਂ? ਇਹ ਬੱਚੇ ਮੈਂ ਲੈ ਤਿਆ ਸਰ ਜੀ 8। 8 ਲੈ ਕੇ ਆਏ ਹੋ? 7 ਬੱਚੇ 1 ਦਿਨਾਬ। 1 ਦਿਨਾਬ ਮਤਲਬ ਬਛੜੀ ਲੈ ਕੇ ਆਇਓ? ਹਾਂਜੀ। ਤੇ ਵਿੱਚੋਂ ਸੇਲ ਕਿੰਨੇ ਕਰ ਲੈਣੇ, ਮਤਲਬ ਮੇਰੀ ਦੀ ਪਰਫਾਰਮੈਂਸ ਕਿਹਸੀ ਹੈ? ਹਾਂਜੀ ਭਾਈ ਜਾਨ, ਇੱਕ ਵੀ ਸੇਲ ਨਹੀਂ ਹੋਇਆ। ਇੱਕ ਵੀ ਸੇਲ ਨਹੀਂ ਹੋਇਆ? ਟਾਈਮ ਬਹੁਤ ਹੋ ਚੁੱਕਾ, ਮਤਲਬ ਅੱਜ ਕੋਈ ਜ਼ਿਆਦਾ ਮੰਦਾ ਚੱਲ ਰਿਹਾ ਜੀ? ਹਾਂਜੀ ਮੰਦਾ ਚੱਲ ਰਿਹਾ, ਬੰਦੇ ਫਸਲ ਰਚਨ ਕੋਰੋਸਾਂ ਚ ਜੀ ਜੀ। ਇਸ ਵਜ੍ਹਾ ਤੋਂ ਅੱਜ ਬਹੁਤ ਜ਼ਿਆਦਾ ਮੰਦਾ। ਇਹਦੇ ਬਾਰੇ ਕੀ ਕਹਿੰਦੇ ਹੋ ਨਾ ਸਰ? ਕਿਹੜੀ ਹੈ ਜੀ? ਇਹ ਜੀ ਚੋਲਸਤਾਨੀ ਐ ਸਰ, ਜਲੂਕਾ ਗਾਈਆਂ ਵਾਲੇ ਬੰਦੇ ਆ ਜੀ। ਜੀ ਠੀਕ ਹੋ ਗਿਆ। ਉਮਰ ਵਜ਼ਨ ਕਿੰਨਾ ਜੀ? ਇਹਦਾ ਵਜ਼ਨ ਹੋ ਜਾਏਗਾ ਜੀ 3.5 ਮਨ। ਠੀਕ। ਕਿੰਨਾ ਰੇਟ ਕਰ ਰਹੇ ਹੋ ਜੀ? ਇਹਦਾ ਰੇਟ ਆਪਾਂ ਮੁਕੰਮਲ ਕਰ ਦਿਸਾਂ 75 ਮੰਗਣਾ 70 ਦੇ ਦੇ ਸਰ। 70000 ਆਖਰੀ ਰੇਟ ਹੈ? ਹਾਂਜੀ। ਨੰਬਰ 2 ਦੇ ਬਾਰੇ ਇਹਦਾ ਰੇਟ ਕਿੰਨਾ ਕਰ ਰਹੇ ਹੋ? ਇਹ ਨੰਬਰ ਹੈ 65 ਕਰ ਰਹੇ, 60 ਦੇ ਦੇ। 60000 ਇਹਦਾ ਵੀ ਕਰ ਦੇ ਸੋ, ਅੱਗੇ ਆ ਕੇ ਉਹਦੇ ਬਾਰੇ ਵੀ ਗੱਲ ਕਰ ਲਈਏ। ਇਹ ਇਹਦਾ ਇਸ ਦਾ ਕਿੰਨਾ ਕਰ ਰਹੇ ਹੋ ਸਰ? ਇਹ ਸਰ ਇਹ ਜੀ 4 ਬੱਚੇ ਨੇ ਤੁਹਾਨੂੰ ਜੀ। ਅੱਛਾ ਜੀ। 60 ਅੱਗੇ ਉਹਦਾ ਯਾ ਕਹਿੰਦੇ ਤੁਹਾਨੂੰ 55 ਦੇ ਪੁੱਠੇ ਨਾਲ 4 ਦੇ ਦੇਵਾਂਗੇ। ਜ਼ਬਰਦਸਤ ਹੋ ਗਿਆ ਜੀ, ਆਪਾਂ ਇੱਕ ਨੰਬਰ ਬੰਦੇ ਮਾਲ ਦੇਣਾ ਕਰ ਦਾਂਗੇ। ਜ਼ਬਰਦਸਤ ਹੋ ਗਿਆ ਜੀ, ਇੱਕ ਦਫਾ ਪਿੱਛੇ ਚੱਲ ਕੇ ਤੁਹਾਨੂੰ ਟੋਟਲ ਫੋਕਸ ਕਰਕੇ ਚੈੱਕ ਕਰਵਾ ਦੇਣਾ ਜੀ। ਇਸ ਤਰ੍ਹਾਂ ਦੀ ਕੰਡੀਸ਼ਨ ਵਿੱਚ ਜਾਨਵਰ 55 ਦੇ 4 ਬੱਚੇ ਕੋ ਦੇਵੇ ਤਾਂ ਚੱਲੂਗਾ ਜੀ? ਕਿੰਨਾ ਕਰਦੇ ਹੋ ਬਛੜੇ? ਇਹ ਬੱਚੀ ਚੌਗੀ ਆ ਗਏ ਜੀ, ਕੋਈ ਮਾਣੀ ਤਾਂ ਲੱਗੇ ਕਿ ਬੇਅਬ। ਅੱਛਾ ਜੀ। ਇਹ ਬੱਚੀ ਵੀ ਵਿੱਚੇ 55 ਦੇ ਦੇ ਦੇਵਾਂਗੇ। ਜ਼ਬਰਦਸਤ ਹੋ ਗਿਆ ਜੀ, 60000 ਦਾ ਰੇਟ ਸ਼ੇਅਰ ਕੀਤਾ ਜਾ ਚੁੱਕਾ ਹੈ ਇਸ ਟਾਈਮ। 5 ਲੱਗ ਨੇ ਔਰ 55000 ਦੇ ਹਿਸਾਬ ਨਾਲ ਤੁਸੀਂ ਇਹਨਾਂ ਕੋਲ ਰਾਬਤਾ ਕਰ ਸਕਦੇ ਹੋ। ਅੱਛਾ ਬਰਤਨ ਦੇਣਾ ਚਾਹਨਾ ਜੀ। ਜੀ ਜੀ ਆ ਜੋੜੀ ਦੇ ਦੇਵਾਂਗੇ 60000 ਦੀ ਜੋੜੀ। ਅੱਛਾ ਜੀ।
ਜੋੜੀ 30-30 ਹਜ਼ਾਰ ਦਾ ਹਾਂਜੀ ਮਜ਼ੀਦ ਡਿਸਕਾਊਂਟ ਹੋ ਸਕਦਾ ਜਾਂ ਫਾਈਨਲ ਫਾਈਨਲ ਹੈ ਇਹ ਤੂੰ ਸਾਨੂੰ ਬਿਰਾ ਬੰਦਾ ਮੈਂ ਫਾਈਨਲ ਦੇ ਰਿਹਾ ਮੈਂ ਪੈਸੇ ਜ਼ਮੀਨ ਦੇ ਬਣੇ ਜ਼ਬਰਦਸਤ ਹੋ ਗਿਆ ਜੀ ਮਤਲਬ 30-30 ਹਜ਼ਾਰ ਦੇ ਵਿੱਚ ਮਾਸ਼ਾਅੱਲਾ ਅੱਛੇ ਖਾਸੇ ਇਸ ਟਾਈਮ ਇਹਨਾਂ ਦੇ ਉਮਰ ਵਜ਼ਨ ਕਰ ਚੁੱਕੇ ਨੇ 44-47 ਸਾਲ ਦੇ ਇਸ ਤਰ੍ਹਾਂ ਦੀ ਕੰਡੀਸ਼ਨ ਹੈ 55 ਦੇ 260 ਦਾ ਜੀ ਜੀ ਠੀਕ ਹੋ ਗਿਆ ਮੋਬਾਈਲ ਨੰਬਰ ਦੱਸਣਾ ਜੀ 0331 ਜੀ ਜੀ 781-9081 ਜੀ 981 ਤੁਹਾਡੇ ਸਕਰੀਨ ਤੇ ਇਹਨਾਂ ਦਾ ਮੋਬਾਈਲ ਨੰਬਰ ਆ ਚੁੱਕਾ ਜੀ ਬਛੜੇ ਤੇ ਬਛੜੀਆਂ ਰੇਟ ਪਸੰਦ ਹੋ ਤੇ ਨੰਬਰ ਤੇ ਰਾਬਤਾ ਕਰਕੇ ਇਹਨਾਂ ਕੋ ਖਰੀਦਦਾਰੀ ਕਰ ਸਕਦੇ ਲੈ ਲਓ ਜੀ ਮਾਲ ਦੇਣਾ ਚਾਹ ਮੈਂ ਮਜਬੂਰੀ ਹੋ ਕੇ ਤਾਂ ਦੇ ਜੀ ਜੀ ਠੀਕ ਹੋ ਗਿਆ ਜੀ ਮੁਕੰਮਲ ਡਿਟੇਲ ਆ ਚੁੱਕੀ ਜੀ ਭਾਈ ਸਾਡੇ ਇਨਸ਼ਾਅੱਲਾ ਰਾਬਤਾ ਕਰਕੇ ਤੁਹਾਡੇ ਕੋ ਪਰਚੇਜ਼ਿੰਗ ਕਰ ਸਕਦੇ ਨੇ ਜੀ ਇੱਕ ਦਫਾ ਇੱਥੇ ਕੰਡੀਸ਼ਨ ਤੁਹਾਨੂੰ ਚੈੱਕ ਕਰਵਾ ਦਈਏ ਇਹ ਮਾਸ਼ਾਅੱਲਾ ਜਾਨਵਰ ਖੜੇ ਨੇ ਜੀ ਵਪਾਰੀ ਲੈ ਕੇ ਇਸ ਮੰਡੀ ਦੇ ਵਿੱਚ ਇਸ ਟਾਈਮ ਮੌਜੂਦ ਨੇ ਜੀ ਔਰ ਖਰੀਦਦਾਰ ਚੰਦ ਦੇ ਖਰੀਦਦਾਰ ਆਏ ਨੇ ਔਰ ਤੁਹਾਨੂੰ ਚੈੱਕ ਕਰਵਾ ਦਈਏ ਮਾਸ਼ਾਅੱਲਾ ਜੀ ਚੰਦ ਇੱਕ ਜਾਨਵਰ ਅਗਰ ਖਰੀਦਦਾਰ ਆਪ ਜਾਣ ਮੰਡੀ ਦੇ ਵਿੱਚ ਤੇ ਸਾਰੇ ਵਪਾਰੀ ਉਹਨਾਂ ਨੂੰ ਫੋਕਸ ਕਰਕੇ ਖੜੇ ਹੁੰਦੇ ਨੇ ਕਿ ਹੋ ਸਕਦਾ ਸਾਡਾ ਸੇਲ ਹੋ ਜਾਵੇ ਜੀ ਮਾਸ਼ਾਅੱਲਾ ਜੀ ਬਿਹਤਰੀਨ ਜਾਨਵਰ ਲੈ ਕੇ ਖੜੇ ਨੇ ਨਹੀਂ ਸਰ ਇਹਦੇ ਵਿੱਚ ਕੋਈ ਗਲਤ ਗੱਲ ਨਹੀਂ ਬੋਲਣੀ ਜੀ ਜੀ ਅਸਲਾਮ ਅਲੈਕੁਮ ਵਾਲੇਕੁਮ ਸਲਾਮ ਭਜਨ ਨਾਂ ਦੱਸਣਾ ਸਰ ਮੁਹੰਮਦ ਅਹਿਮਦ ਅਹਿਮਦ ਹਾਂਜੀ ਅਹਿਮਦ ਸਾਹਿਬ ਕਿੰਨੇ ਕਾਜ ਬਛੜੇ ਲੈ ਕੇ ਆਏ ਹੋ ਜੀ ਬੱਚੇ ਜੀ ਆਪਾਂ ਲੈ ਆਏ 5-7 ਲੈ ਆਏ 5-7 ਲੈ ਕੇ ਆਏ ਹੋ ਵਿੱਚ ਸੇਲ ਕਿੰਨੇ ਕਰ ਲੈਣੇ 2 ਸੇਲ ਹੋ ਚੁੱਕੇ ਹਨ ਜੀ ਸਿਰਫ 2 ਹੋਏ ਨੇ ਹਾਂਜੀ ਮਤਲਬ ਟਾਈਮ ਕਾਫੀ ਹੋ ਚੁੱਕਾ ਹੈ ਕੀ ਲੱਗਦਾ ਅੱਜ ਬੰਦਾ ਜ਼ਿਆਦਾ ਚੱਲ ਰਿਹਾ ਜੀ ਹਾਂਜੀ ਜ਼ਿਆਦਾ ਚੱਲ ਰਿਹਾ ਜੀ ਬੰਦਾ ਇਸ ਤਰ੍ਹਾਂ ਦੀ ਕੰਡੀਸ਼ਨ ਚੱਲ ਰਹੀ ਹੈ ਮਤਲਬ ਜਿਹੜੇ ਸਾਡੇ ਭਰਾ ਵੀਡੀਓ ਵੇਖਣ ਵਾਲੇ ਨੇ ਉਹਨਾਂ ਨੂੰ ਅੱਜ ਕੱਲ ਮੰਡੀ 'ਚ ਆ ਕੇ ਪਰਚੇਜ਼ਿੰਗ ਕਰ ਲੈਣੀ ਚਾਹੀਦੀ ਹੈ ਮੰਦਾ ਹੋਵੇ ਤਾਂ ਰੇਟ ਬੜੇ ਮੁਨਾਸਿਬ ਡਾਊਨ ਹੋ ਜਾਂਦੇ ਨੇ ਮਤਲਬ ਅੱਜ ਤੁਹਾਡਾ ਕੀ ਇਰਾਦਾ ਹੈ ਅਗਰ ਕੋਈ ਦੋਸਤ ਤੁਹਾਨੂੰ ਆਫਰ ਕਰੇ ਜਿਹਨੇ 'ਚ ਲੈ ਕੇ ਆਇਓ ਹਾਂਜੀ ਉਹ ਲੈ ਲਓ ਤਾਂ ਸੇਲ ਕਰੋਗੇ ਕਿ ਨਹੀਂ ਯਾਰ ਕੋਈ ਵਾਰ ਕੱਟ ਲੈ ਕੋਈ ਮਾੜਾ ਮੋਟੇ ਰੋਜ਼ੀ ਬਣ ਚੱਲੋ ਜੀ ਜੀ ਬਿਲਕੁਲ ਜ਼ਾਹਿਰ ਗੱਲ ਹੈ ਜੀ ਜੀ ਬਿਲਕੁਲ ਸਰ ਇਹਦੇ ਬਾਰੇ ਕੀ ਕਹਿੰਦੇ ਹੋ ਨਾ ਸਰ ਕਿਹੜੀ ਹੈ ਜੀ ਇਹ ਬੱਚਾ 44 ਜੀ 44 ਮਾੜੀ ਮੋਟੀ ਰੋਜ਼ੀ ਰੱਖਣੀ ਹੈ ਤੇ ਫਾਈਨਲ ਰੇਟ ਬੜੇ ਪਿਆਰ ਮੁਹੱਬਤਲ ਸ਼ੇਅਰ ਕਰ 50000 ਦਾ ਫਾਈਨਲ ਦੇ ਦੇ ਜ਼ਬਰਦਸਤ ਹੋ ਗਿਆ ਜੀ ਕਮਾਲ ਹੋ ਗਿਆ 50000 ਅਨਾਉਂਸ ਕੀਤਾ ਜੀ ਰੇਟ ਸਰ ਇਹਦੇ ਬਾਰੇ ਕੀ ਕਹਿੰਦੇ ਹੋ ਇਹ ਜੀ ਇਹ ਫਾਈਨਲ 55000 ਦਾ ਮਿਲੇਗਾ ਜੀ ਬਿਹਤਰੀਨ ਹੋ ਗਿਆ ਮਾਸ਼ਾਅੱਲਾ ਤੁਸੀਂ ਬੜੇ ਮੁਨਾਸਿਬ ਦੇ ਰੇਟ ਸ਼ੇਅਰ ਕਰ ਰਹੇ ਹੋ ਸਰ ਮੁਨਾਸਿਬ ਰੇਟ ਕਰ ਰਹੇ ਹੋ ਬੇਸ ਨਹੀਂ ਕਰਦੇ ਇਹਦੇ ਬਾਰੇ ਕੀ ਕਹਿੰਦੇ ਹੋ ਸਰ ਇਹਦਾ ਜੀ ਇਹ ਭਾਈ ਇਹ ਫਾਈਨਲ 80000 ਦਾ ਫਾਈਨਲ ਲੈ ਲਿਓ 80000 ਦਾ ਇਸ ਟਾਈਮ ਵਜ਼ਨ ਕਿੰਨਾ ਕਰ ਚੁੱਕਾ ਉਮਰ ਇਹਦੇ ਵਜ਼ਨ ਇਹ 3.5 ਮਣ ਜੀ 3.5 ਮਣ ਹੈ ਮਾਸ਼ਾਅੱਲਾ ਪਿਓਰ ਲੱਗ ਰਿਹਾ ਹੈ ਨਾਮ ਜਰਾ ਕਮਾਲ ਹੈ ਜੀ ਜੀ ਇੱਕ ਨੰਬਰ ਲੈ ਕੇ ਖੜੇ ਨੇ ਜੀ ਹਾਂਜੀ ਇਹ ਸਸਤਾ ਹੋਣਾ ਇਹਦੇ ਬਾਰੇ ਕੀ ਕਹਿੰਦੇ ਹਾਂ ਜੀ ਇਹ 45000 ਦਾ ਫਾਈਨਲ ਜੀ ਇਹਦੇ ਚ ਮਜ਼ੀਦ ਕੋ ਡਿਸਕਾਊਂਟ ਤੇ ਗੁੰਜਾਇਸ਼ ਪੂਰੇ 40000 ਹੋ ਜਾਂਦਾ ਜੀ ਜੀ ਪੂਰਾ 40000 ਆਖਰੀ ਰੇਟ ਆ ਚੁੱਕਾ ਮੋਬਾਈਲ ਨੰਬਰ ਦੱਸਣਾ ਜੀ 0308 ਮਾਈਕ ਇਸ ਬੋਲਣਾ ਮਾਈਕ 0308 ਜੀ ਜੀ 6059943 ਜੀ 943 ਤੁਹਾਡੇ ਸਕਿੰਦਰ ਦਾ ਮੋਬਾਈਲ ਨੰਬਰ ਆ ਚੁੱਕਾ ਜੀ ਸਰ ਮਦਰਸਾ ਮਣੀ ਚ ਆਏ ਹੋ ਰਹਿਸ਼ ਆਪਣੀ ਕਿਹੜੇ ਇਲਾਕੇ ਚ ਚੱਕਲੀ ਸ਼ੇਰ ਜੀ ਚੱਕਲੀ ਸ਼ੇਰ ਦੇ ਰਹਿਸ਼ ਹੋ ਠੀਕ ਹੋ ਜੇ ਮੁਲਕ ਦੇ ਕਿਸੇ ਵੀ ਕੋਨੇ ਤੋਂ ਆ ਕੇ ਤੁਸੀਂ ਇਹਨਾਂ ਨਾਲ ਰابطਾ ਕਰਨਾ ਇਹਨਾਂ ਦੇ ਲੋਕੇਸ਼ਨ ਜਾ ਕੇ ਖਰੀਦਦਾਰੀ ਕਰ ਸਕਦੇ ਹੋ ਜੀ ਦੋਸਤੋ ਅੱਗੇ ਚੱਲ ਕੇ ਤੁਹਾਨੂੰ ਜਾਨਵਰ ਕੁਝ ਚੰਦ ਇੱਕ ਚੈੱਕ ਕਰਵਾ ਦੇਣਾ ਜੀ ਮਾਸ਼ਾਅੱਲਾ ਜੀ ਅੱਛੀ ਕੰਡੀਸ਼ਨ ਚ ਲੈ ਕੇ ਖੜੇ ਨੇ ਇਸ ਦੋਸਤ ਨੂੰ ਜ਼ਰਾ ਰੇਟ ਸ਼ੇਅਰ ਕਰਵਾਉਣੇ ਆ ਕਿ ਕਿੰਨੇ ਡਿਮਾਂਡ ਕਰ ਰਹੇ ਨੇ ਔਰ ਕਿੰਨੇ ਤੱਕ ਸੇਲ ਕਰਨਾ ਚਾਹੁੰਦੇ ਨੇ ਜੀ ਅਸਲਾਮ ਅਲੈਕੁਮ ਅਸਲਾਮ ਅਲੈਕੁਮ ਜੀ ਵਾਲੇਕੁਮ ਸਲਾਮ ਨਾਮ ਦੱਸਣਾ ਸਰ ਨਾਮ ਮੁਹੰਮਦ ਬੂਟਾ ਜਨਾਬ ਜੀ ਮੁਹੰਮਦ ਬੂਟਾ ਬੂਟੇ ਸਾਹਿਬ ਕਿੰਨੇ ਕੱਦ ਬਛੜੇ ਲੈ ਕੇ ਆਏ ਹੋ ਆ ਦੋ ਬਛੜੀਆਂ ਲਿਆਂਦੀਆਂ ਤੇ ਇੱਕ ਬਛੜਾ ਲਿਆ ਇੱਕ ਬਛੜਾ ਲੈ ਕੇ ਆਏ ਹੋ ਤੇ ਇੱਕੋ ਸੇਲ ਹੋਇਆ ਨਾ ਕਿ ਦੋ ਲੈ ਕੇ ਖੜੇ ਹੋ ਤੁਸੀਂ ਹਾਂਜੀ ਇੱਕ ਸੇਲ ਹੋਇਆ ਕੀ ਲੱਗਦਾ ਮਤਲਬ ਰੇਟ ਜ਼ਿਆਦਾ ਮੰਗ ਰਹੇ ਹੋ ਸੇਲ ਕਿਉਂ ਨਹੀਂ ਹੋ ਰਿਹਾ ਮੁਨਾਸਬ ਮੰਗਦੇ 36-36 ਰੇਟ ਮੰਗ ਰਹੇ ਜੀ ਅੱਛਾ ਜੀ ਤੇ ਫਿਰ ਵੀ ਨਹੀਂ ਸੇਲ ਹੋ ਰਿਹਾ ਹਾਂ ਨਹੀਂ ਫਿਰ ਵੀ ਥੋੜਾ ਜਿਹਾ ਕੰਮ ਮੱਠਾ ਨਾ ਮੰਦਾ ਆ ਜੀ ਜੀ ਮੰਦਾ ਚੱਲ ਰਿਹਾ ਜੀ ਅੱਛਾ ਬਰਾਬਰ ਰੇਟ ਹੈ ਦੋਨਾਂ ਦਾ ਜਾਂ ਅਲੱਗ-ਅਲੱਗ ਰੇਟ ਹੈ ਬਰਾਬਰ ਰੇਟ ਹੈ ਜੀ ਇੱਕ ਦਫਾ ਤੁਹਾਨੂੰ ਬੈਕ ਸਾਈਡ ਤੇ ਜਾ ਕੇ ਵੀ ਚੈੱਕ ਕਰਵਾ ਦਈਏ ਜੀ ਇਸ ਤਰ੍ਹਾਂ ਦੀ ਕੰਡੀਸ਼ਨ ਹੈ ਜੀ ਬਛੜੇ ਔਰ ਬਛੜਾ ਲੈ ਕੇ ਖੜੇ ਨੇ ਜੀ ਔਰ 36-36 ਡਿਮਾਂਡ ਕਰ ਰਹੇ ਨੇ ਜੀ ਯਕੀਨਨ ਇਸ ਰੇਟ ਤੇ ਸੇਲ ਹੋ ਜਾਣੇ ਚਾਹੀਦੇ ਨੇ ਸਰ ਨੰਬਰ ਦੱਸਣਾ ਜੀ 0301 ਜੀ ਜੀ 91-641 ਜੀ 641 ਤੁਹਾਡੇ ਸਕਰੀਨ ਇਸ ਬਾਈ ਦਾ ਮੋਬਾਈਲ ਨੰਬਰ ਆ ਚੁੱਕਾ ਜੀ ਬਛੜੀ ਬਛੜਾ ਔਰ ਰੇਟ ਪਸੰਦ ਹੋਵੇ ਤੇ ਨੰਬਰ ਤੇ ਰਾਬਤਾ ਕਰਕੇ ਖਰੀਦਦਾਰੀ ਕਰ ਸਕਦੇ ਹੋ ਮੁਕੰਮਲ ਡਿਟੇਲ ਆ ਚੁੱਕੀ ਜੀ ਕੁਝ ਅੱਗੇ ਚੱਲ ਕੇ ਤੁਹਾਨੂੰ ਮੰਡੀ ਦੇ ਅੰਦਰ ਚੱਲ ਕੇ ਚੈੱਕ ਕਰਵਾਉਣੇ ਆ ਕਿ ਮੰਡੀ ਦੀ ਕੰਡੀਸ਼ਨ ਕੀ ਚੱਲ ਰਹੀ ਹੈ ਔਰ ਇੱਥੇ ਤਕਰੀਬਨ ਸਾਰੇ ਵਪਾਰੀ ਨਜ਼ਰ ਆ ਰਹੇ ਹਨ ਮਾਸ਼ਾਅੱਲਾ ਜੀ ਰਿਲੈਕਸ ਹੋ ਕੇ ਤੇ ਗੱਪਾਂ ਛੱਪਾਂ 'ਚ ਔਰ ਇੱਕ ਦੂਸਰੇ ਦੇ ਕੋਲ ਜਾ ਕੇ ਦੁੱਖ ਸੁੱਖ ਇੱਕ ਦੂਸਰੇ ਦੇ ਵੰਡ ਰਹੇ ਨੇ ਜੀ ਮਾਸ਼ਾਅੱਲਾ ਜੀ 4-5 ਬਛੜੇ ਖੜੇ ਨੇ ਜੀ 0 ਸਾਈਜ਼ ਦੇ ਬਿਲਕੁਲ ਥੋੜ੍ਹੀ ਉਮਰ ਦੇ ਤੁਹਾਨੂੰ ਇਹ ਚੈੱਕ ਕਰਵਾ ਦਈਏ ਖਰੀਦਦਾਰ ਇੱਕ ਲੱਗ ਚੁੱਕਾ ਜੀ ਉਹਨਾਂ ਨੂੰ ਔਰ ਰੇਟ ਡਨ ਨਹੀਂ ਹੋ ਰਹੇ ਜੀ ਥੋੜ੍ਹਾ ਬਹੁਤਾ ਫਰਕ ਆ ਚੁੱਕਾ ਜੀ ਇਹਨਾਂ ਦਾ ਕਿੰਨਾ ਰੇਟ ਕਰ ਰਹੇ ਨੇ ਛੋਟੇ ਭਾਈ ਕਿੰਨਾ ਕਿੰਨਾ ਰੇਟ ਲਾ ਰਹੇ ਨੇ ਤੁਹਾਨੂੰ ਤੇ ਤੁਹਾਡਾ ਕੀ ਇਰਾਦਾ ਕਿੰਨੇ ਤੱਕ ਸੇਲ ਕਰਨਾ ਚਾਹੁੰਦੇ ਹੋ 45 ਜੀ ਜੀ ਕਰੋ ਕਰੋ ਡੀਲ ਕਰੋ ਜੀ ਅਸੀਂ ਇੱਕ ਆਈਡੀਆ ਲਿਆ ਜੀ ਇਹਨਾਂ ਦੀ ਡੀਲ ਅਗਰ ਡਨ ਹੋ ਗਈ ਤਾਂ ਯਕੀਨਨ ਇਹ ਜੀ ਇਸ ਦੋਸਤ ਨੂੰ ਜ਼ਰਾ ਰੇਟ ਸ਼ੇਅਰ ਕਰਵਾ ਦੇਣਾ ਜੀ ਅਸਲਾਮ ਅਲੈਕੁਮ ਛੋਟੇ ਭਾਈ ਨਾਂ ਦੱਸਣਾ ਜੀ ਸੁਹੇਲ ਅਖਤਰ ਸੁਹੇਲ ਸਾਹਿਬ ਕਿੰਨੇ ਕੁ ਬਛੜੇ ਅੱਜ ਲੈ ਕੇ ਆਏ ਹੋ ਬੱਚੇ ਜੀ ਅੱਜ ਲਿਆਂਦੇ ਸੀ 22 22 ਲੈ ਕੇ ਆਇਓ ਹਾਂਜੀ ਵਿੱਚੋਂ ਕਿੰਨੇ ਕੁ ਸੇਲ ਕਰ ਲਏ ਨੇ ਅੱਲਾ ਦਾ ਸ਼ੁਕਰ ਹੈ 10-12 ਸੇਲ ਕਰ ਦਿੱਤੇ ਨੇ ਬਾਕੀ ਸੇਲ ਹੋ ਗਏ ਨੇ 10-12 ਜੀ ਹਾਂਜੀ ਜੀ
ਰੇਟ ਮੁਕਰਰ ਹੈ ਜੀ 22 23 24 25 ਜੀ ਜੀ ਮਾਈਕ ਫੜੋ ਜ਼ਰਾ ਨਾਂ ਦੱਸਣਾ ਜੀ ਇੱਕ ਦਫਾ ਮੁਹੰਮਦ ਆਬਦ ਜੀ ਆਬਦ ਸਾਹਿਬ ਕੀ ਪਰਫਾਰਮੈਂਸ ਅੱਜ ਮੰਡੀ ਦੀ ਚੱਲ ਰਹੀ ਹੈ ਜੀ ਕੰਮ ਮੱਠਾ ਹੀ ਹੈ ਜੀ ਫਿਰ ਹਾਲ ਤੱਕ ਚੱਲੀ ਜਾਂਦਾ ਫਿਰ ਮੰਦਾ ਚੱਲ ਰਿਹਾ ਸਾਡੇ ਉਹ ਭਾਈ ਜਿਹੜੇ ਕਿ ਮੰਦੇ ਦੀ ਵੇਟਿੰਗ ਵਿੱਚ ਆਏ ਨੇ ਉਹਨਾਂ ਨੂੰ ਅਗਲੇ ਹਫਤੇ ਆ ਕੇ ਯਕੀਨਨ ਖਰੀਦਦਾਰੀ ਕਰ ਲੈਣੀ ਚਾਹੀਦੀ ਅੱਗੇ ਜਾ ਕੇ ਜਦੋਂ ਵੀ ਇੱਥੇ ਰਸ਼ ਵੇਖਣ ਨੂੰ ਮਿਲਿਆ ਖਰੀਦਦਾਰ ਜ਼ਿਆਦਾ ਹੈ ਤੇ ਰੇਟਾਂ 'ਚ ਯਕੀਨਨ 5-5 4-4 ਹਜ਼ਾਰ ਦਾ ਫਰਕ ਆ ਜਾਣਾ ਜੀ ਸਰ ਐਵਰੇਜ ਕਿੰਨਾ ਰੇਟ ਕਰ ਰਹੇ ਹੋ ਅਗਰ ਇਹਨਾਂ ਤਿੰਨਾਂ ਦੀ ਗੱਲ ਕੀਤੀ ਜਾਵੇ ਕਾਰਵਾਈ ਪੂਰੀ ਕੀਤੀ ਡਿਸਕਾਊਂਟ ਕਰਵਾਉਣ ਵਾਲੀ ਵਰਨਾ ਇਹਨਾਂ 'ਚ ਕਮੀ ਕੋਈ ਨਹੀਂ ਜੀ 20,000 ਦੇ ਵਿੱਚੋਂ ਮਜ਼ੀਦ ਕੰਮ ਨਹੀਂ ਹੋ ਸਕਦੇ ਅੱਗੇ ਚੱਲ ਕੇ ਇਹਨਾਂ ਦੇ ਬਾਰੇ ਗੱਲ ਕਰੀਏ ਸਰ ਇਹਨਾਂ ਦਾ ਕਿੰਨਾ ਕਿੰਨਾ ਰੇਟ ਕਰ ਰਹੇ ਅੱਛਾ ਠੀਕ ਹੋ ਗਿਆ ਮੁਕੰਮਲ ਡਿਟੇਲ ਆ ਚੁੱਕੀ ਇਹਨਾਂ ਦਾ ਰੇਟ ਕਿੰਨਾ ਕਰ ਰਹੇ ਹੋ ਸਰ ਮਾਸ਼ਾਅੱਲਾ ਜੀ ਸਾਰੇ ਚੋਲਿਸਤਾਨੀ ਸਾਹੀਵਾਲ ਲੈ ਕੇ ਆਉਂਦੇ ਹੋ ਤੁਸੀਂ ਮਾਸ਼ਾਅੱਲਾ ਜੀ ਇਸ ਤਰ੍ਹਾਂ ਦੀ ਨਸਲ ਲੈ ਕੇ ਹਮੇਸ਼ਾ ਆਉਂਦੇ ਨੇ ਜੀ ਮੰਡੀ ਦੇ ਵਿੱਚ ਤੁਹਾਨੂੰ ਫੋਕਸ ਕਰਕੇ ਚੈੱਕ ਕਰਵਾਤੇ ਹਾਂ ਆਪੇ ਸਾਹਿਬ ਮੋਬਾਈਲ ਨੰਬਰ ਦੱਸਣਾ ਜੀ 300 ਪੂਰਾ ਤੁਹਾਡੇ ਸਕਿੰਨ ਤੇ ਇਹਨਾਂ ਦਾ ਮੋਬਾਈਲ ਨੰਬਰ ਆ ਚੁੱਕਾ ਜੀ ਪ੍ਰੋਪਰ ਕਾਰੋਬਾਰ ਕਰਦੇ ਨੇ ਉਹ ਹਮੇਸ਼ਾ ਮੰਡੀ ਦੇ ਵਿੱਚ ਇਸ ਹਫਤਾ ਮੰਡੀ 'ਚ ਆਉਂਦੇ ਨੇ ਸਰ ਬਾਕੀ ਮੰਡੀਆਂ ਵੀ ਕਰਦੇ ਹੋ ਐਤਵਾਰ ਕਿਹੜੀ ਕਿਹੜੀ ਮੰਡੀ ਕਰਦੇ ਹੋ ਸਰ ਮੰਗਲ ਬਹੁਤ ਮੰਡੀ ਨਹੀਂ ਜਾਂਦੇ ਤੁਸੀਂ ਰੂਰਲ ਮੰਡੀ ਖਰੀਦਾਰੀ ਕਰ ਸਕਦੇ ਹੋ ਜੀ ਜੀ ਇਸ ਤਰ੍ਹਾਂ ਦੀ ਕੰਡੀਸ਼ਨ ਦੋਸਤੋ ਇੱਕ ਦਫ਼ਾ ਤੁਹਾਨੂੰ ਅੱਗੇ ਚੱਲ ਕੇ ਚੈੱਕ ਕਰਵਾ ਦਈਏ ਦੋਸਤੋ ਇੱਕ ਚੀਜ਼ ਦਾ ਤੁਸੀਂ ਖਾਸ ਤੌਰ 'ਤੇ ਖਿਆਲ ਰੱਖਣਾ ਜੀ ਕੁਛ ਦੋਸਤ ਵਾਇਸ ਓਵਰ ਕਰਦੇ ਨੇ ਮੰਡੀਆਂ ਦੇ ਵਿੱਚ ਵੀਡੀਓ ਬਣਾ ਕੇ ਆਪਣੇ ਮਜ਼ੇਦਾਰ ਰੇਟ ਤੋਂ ਸ਼ੇਅਰ ਕਰਵਾਉਂਦੇ ਨੇ ਅਤੇ ਉਹਨਾਂ ਵਿੱਚ ਉਹ ਬੜਾ ਡਿਸਕਾਊਂਟ ਦੱਸ ਰਹੇ ਹੁੰਦੇ ਨੇ ਜੀ ਬੜਾ ਕਮ ਰੇਟ ਦੱਸ ਰਹੇ ਹੁੰਦੇ ਨੇ ਔਰ ਸਾਡੇ ਕਾਫੀ ਬਾਈਆਂ ਨੂੰ ਫਿਰ ਇੱਥੇ ਆ ਕੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਕਿ ਰੇਟ ਵੀਡੀਓ ਦੇ ਵਿੱਚ ਕੁਛ ਹੋਰ ਦੱਸਿਆ ਜਾਂਦਾ ਔਰ ਮੰਡੀ 'ਚ ਕੰਡੀਸ਼ਨ ਕੁਛ ਹੋਰ ਹੁੰਦੀ ਹੈ ਜੀ ਜੀ ਇਹਨਾਂ ਕੋਲ ਰੇਟ ਅਸੀਂ ਸ਼ੇਅਰ ਕਰਵਾਉਂਦੇ ਹਾਂ ਜੀ ਜੀ ਅਸਲਾਮੁਅਲੈਕੁਮ ਨਸੀਰ ਅਹਿਮਦ ਜੀ ਸਰ ਨਾਂ ਦੱਸਣਾ ਜੀ ਹਾਂਜੀ ਚਾਰ ਲੈ ਕੇ ਆਏ ਹੋ ਚਾਰ ਲੈ ਕੇ ਆਏ ਹੋ ਤੇ ਦੋ ਸੇਲ ਹੋ ਗਏ ਨੇ ਦੋ ਸੇਲ ਹੋ ਗਏ ਨੇ ਕਿੰਨਾ ਰੇਟ ਕਰ ਰਹੇ ਹੋ ਇਸਦਾ ਫਾਈਨਲ ਕਿੰਨਾ ਕਰਦੇ ਹੋ ਫੁੱਲ ਰਿਆਇਤ ਕਰਕੇ ਜੀ 22,000 ਆ ਚੁੱਕਾ ਇਹ ਇਸਦਾ ਕਿੰਨਾ ਕਰ ਰਹੇ ਹੋ ਅੱਜ ਕੋਈ ਸਿਹਤ ਮੰਦ ਟਾਈਪ ਦੇ ਨਹੀਂ ਲੈ ਕੇ ਆਇਓ ਮੰਡੀ ਜਾਨਵਰ ਲੈ ਕੇ ਆਇਓ ਮੰਡੀ ਜਾਨਵਰ ਫੀਲਡ ਦੇ ਵਿੱਚ ਵੀ ਗੱਡ ਮਿਲ ਰਹੇ ਨੇ ਤੇ ਉੱਥੇ ਰੇਟ ਡਾਊਨ ਹੋਏ ਨੇ ਜਾਂ ਨਹੀਂ ਮਤਲਬ ਜਿੱਥੋਂ ਜਾ ਕੇ ਤੁਸੀਂ ਖਰੀਦਦੇ ਹੋ ਬਿਲਕੁਲ ਉੱਥੇ ਉਵੇਂ ਚੱਲ ਰਹੇ ਨੇ ਉਹੀ ਸਪੀਡ ਚੱਲ ਰਹੀ ਹੈ ਜੀ ਉਸ ਤਰ੍ਹਾਂ ਦੀ ਕੰਡੀਸ਼ਨ ਚੱਲ ਰਹੀ ਹੈ ਮੋਬਾਈਲ ਨੰਬਰ ਦੱਸੋ 10 ਲੈ ਕੇ ਆਇਓ ਕਿੰਨੇ ਕੁ ਵਿੱਚ ਸੇਲ ਕਰ ਲੈ ਨੇ 7 ਸੇਲ ਹੋ ਗਏ ਨੇ ਹਾਂਜੀ ਮਤਲਬ ਇਹਨੂੰ ਮੰਗਾ ਤੇ ਨਹੀਂ ਆਖਿਆ ਜਾ ਸਕਦਾ ਮੰਡੀ ਦੀ ਕੰਡੀਸ਼ਨ ਤੇ ਬਿਹਤਰੀਨ ਚੱਲ ਰਹੀ ਹੈ ਬਿਲਕੁਲ ਕੀ ਵਜ੍ਹਾ ਮਤਲਬ ਤੁਸੀਂ ਅੱਜ ਸਸਤੇ ਕਰਕੇ ਸੇਲ ਕੀਤੇ ਨੇ ਜਾਂ ਬਾਕੀ ਮਜ਼ਾਕ ਤੇ ਨਹੀਂ ਕਰ ਰਹੇ ਖਰੀਦਾਰ ਤੇ ਆਏ ਕੋਈ ਨਹੀਂ ਵੇਚ ਦਿੱਤੇ ਨੇ ਵੇਚ ਦਿੱਤੇ ਨੇ ਜੀ ਘਾਟੇ ਵਾਦ ਨਾਲ ਕਹਿੰਦੇ ਨੇ ਕਿ ਸੇਲ ਕਰਦੇ ਨੇ ਇਹਦੇ ਬਾਰੇ ਕੀ ਕਹਿੰਦੇ ਹੋ ਸਰ ਕਿਹੜੀ ਹੈ ਜੀ ਇਹ ਵਲੈਤਨ ਹੈ ਸਰ ਤੇ ਇਹ ਕਿੰਨੇ ਮਹੀਨਾ ਦਾ ਕਿੰਨੇ ਦਿਨਾਂ ਦਾ ਹੈ ਜੀ ਇਹ ਬਾ ਜੋ ਕੋਈ ਵੀ ਤੇਰੇ ਸਾਹਮਣੇ ਅੱਛਾ ਮੇਰੇ ਸਾਹਮਣੇ ਅਸਲਾਮ ਵਾਲੇਕੁਮ ਸਰ ਵਾਲੇਕੁਮ ਸਲਾਮ ਸਰ ਨਾਮ ਦੱਸਣਾ ਜੀ ਮੁਹੰਮਦ ਵਸੀਮ ਵਸੀਮ ਸਾਹਿਬ ਕਿੰਨੇ ਕਾਜ ਬਛੜੇ ਲੈ ਕੇ ਆਏ ਹੋ ਜੀ ਮੇਰੇ ਕੋਲ ਅੱਜ ਤਕਰੀਬਨ 7-8 ਬਛੜੇ ਹੈਗੇ 7-8 ਲੈ ਕੇ ਆਏ ਹੋ ਤੇ ਕਿੰਨੇ ਕੁ ਵਿੱਚ ਸੇਲ ਕਰ ਲੈ ਨੇ ਤਕਰੀਬਨ 3-4 ਸੇਲ ਕੀਤੇ ਹੈਗੇ ਨੇ ਅੱਛਾ ਬਾਕੀ ਖੜੇ ਨੇ ਜੀ ਇਹਦੇ ਬਾਰੇ ਕੀ ਕਹਿੰਦੇ ਨਾ ਸਰ ਕਿਹੜੀ ਹੈ ਜੀ ਇਹ ਚੋਲਿਸਤਾਨੀ ਹੈਗੀ ਚੋਲਿਸਤਾਨੀ ਬਲੈਕ ਕਲਰ ਵਿੱਚ ਠੀਕ ਹੋ ਗਿਆ ਮੂੰਹ ਚੁਕੀ ਹੈ ਜੀ ਮੂੰਹ ਵਿੱਚ ਖੀਰਾ ਹੈਗਾ ਜੀ ਪੱਕਾ ਖੀਰਾ ਜਾਂ ਪੱਕਾ ਦੁੰਦਾ ਹੋਣ ਵਾਲਾ ਹੈ ਦੁੰਦਾ ਹੋਣ ਵਾਲਾ ਜੀ ਵਜ਼ਨ ਕਿੰਨਾ ਕਰ ਚੁੱਕਾ ਜੀ ਇਹਦਾ ਵਜ਼ਨ ਹੈ ਤਕਰੀਬਨ 3.5-4 ਮਾਨ ਠੀਕ ਹੋ ਗਿਆ ਕਿੰਨੀ ਡਿਮਾਂਡ ਕਰ ਰਹੇ ਹੋ ਤੇ ਕਿੰਨੇ ਤੱਕ ਸੇਲ ਕਰਨਾ ਚਾਹੁੰਦੇ ਹੋ ਇਹਦੀ ਡਿਮਾਂਡ ਤਾਂ ਕਰ ਰਹਾ ਹੈ 170 ਅੱਛਾ ਫੈਨਰ 140 ਦਾ ਹੈਗਾ ਜੀ 1,40,000 ਆਖਰੀ ਰੇਟ ਆ ਚੁੱਕਾ ਜੀ ਨੰਬਰ 2 ਦੇ ਬਾਰੇ ਵੀ ਗੱਲ ਕਰਨੇ ਪਾਈ ਇਹ ਨੁਕਰਾ ਬਛੜਾ ਆ ਗਿਆ ਜੀ ਅੱਛਾ ਨੁਕਰਾ ਹੈ ਜੀ ਮੂੰਹ ਚ ਖੀਰਾ ਜੀ ਥੋੜਾ ਕੱਦ ਬੋਤੇ ਲੇਕਿਨ 2023 ਦੇ ਵਾਸਤੇ ਪਰਫੈਕਟ ਹੈ ਜੀ ਹਾਂ ਜੀ 2023 ਵਿੱਚ ਦੁੰਦਾ ਹੋ ਜਾਏਗਾ ਦੁੰਦਾ ਹੋ ਜਾਣਾ ਜੀ ਵਜ਼ਨ ਆਈਡੀਆ ਕਿੰਨਾ ਕਰ ਚੁੱਕਾ ਇਹਦਾ 4 ਮਨ ਵਜ਼ਨ ਹੈ ਜੀ ਡਿਮਾਂਡ ਕਿੰਨੀ ਕਰ ਰਹੇ ਹੋ ਤੇ ਫਾਈਨਲ ਇਹਦਾ ਫੈਨਰ ਰੇਟ 170,000 ਜੀ ਆਖਰੀ ਰੇਟ ਆ ਚੁੱਕਾ ਜੀ ਨੰਬਰ 3 ਤੇ ਆ ਜਾਣੇ ਆ ਜੀ ਇਹਦੇ ਬਾਰੇ ਵੀ ਗੱਲ ਕਰਨੇ ਆ ਭਾਈ ਨਾਲ ਸਰ ਇਹਦੇ ਬਾਰੇ ਕੀ ਕਹਿੰਦੇ ਹੋ ਇਹ ਨਸਲ ਕਿਹੜੀ ਹੈ ਜੀ ਇਹ ਚੋਲਸਤਾਨੀ ਬਛੜਾ ਹੈ ਜੀ ਅੱਛਾ ਜੀ ਉਮਰ ਵਜ਼ਨ ਇਹਦੀ ਦੂਸਰਾ ਵਜ਼ਨ ਹੈਗਾ ਤਕਰੀਬਨ 3.5 ਮਨ ਕਿੰਨਾ ਰੇਟ ਕਰ ਰਹੇ ਹੋ ਜੀ ਇਹਦਾ ਰੇਟ 1,15,000 ਕਰ ਰਹੇ ਹਾਂ ਫਾਈਨਲ ਕਿੰਨਾ ਕਰਦੇ ਹੋ ਆਖਰੀ ਰੇਟ ਫਾਈਨਲ ਜੀ ਫਾਈਨਲ 95,000 ਰੁਪਏ ਵਜ੍ਹਾ ਕੀ ਹੈ ਰੇਟ ਬਹੁਤ ਜ਼ਿਆਦਾ ਡਿਮਾਂਡ ਕਰ ਰਹੇ ਹੋ ਇਹ ਪਿਓਰਟੀ ਹੈ ਮਤਲਬ ਨਾਪ ਹਰ ਚੀਜ਼ ਜੀ ਜੀ ਨਾਪ ਜੈਲਰ ਔਰ ਪਿਓਰਟੀ ਮਾਸ਼ਾਅੱਲਾ ਜੀ ਔਰ ਕਿਹੜਾ ਚੋਲਸਤਾਨੀ ਹੈ ਜੀ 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 ਜ਼ਬਰਦਸਤ ਹੋ ਗਏ ਨਾਪ ਬਛੜਾ ਹੈ ਜੀ ਜੀ ਖੂਬਸੂਰਤੀ ਦੇ ਰੇਟ ਤੁਸੀਂ ਚਾਰਜ ਕਰ ਰਹੇ ਹੋ ਵਰਨਾ ਵਜ਼ਨ ਔਰ ਉਮਰ ਇਤਨੀ ਖਾਸ ਨਹੀਂ ਹੈ ਨੰਬਰ ਕੀ ਤੁਹਾਡਾ
ਮੇਰਾ ਨੰਬਰ ਹੈ 0305950551 ਜੀ 5551 ਤੁਹਾਡੇ ਸਕਿੰਦਰ ਬਾਈ ਦਾ ਮੋਬਾਈਲ ਨੰਬਰ ਆ ਚੁੱਕਾ ਜੀ ਬਸ਼ਰਤ ਰੇਟ ਪਸੰਦ ਹੋਣ ਤੇ ਨੰਬਰ ਤੇ ਰਾਬਤਾ ਕਰਕੇ ਨਾ ਖਰੀਦਦਾਰੀ ਕਰ ਸਕਦੇ ਹੋ ਜੀ ਅੱਜ ਦੀ ਵੀਡੀਓ ਦੇ ਬਾਰੇ ਦੋਸਤੋ ਤੁਹਾਡੀ ਕੀ ਰਾਏ ਕਮੈਂਟਸ ਬਾਕਸ ਦੇ ਵਿੱਚ ਆਪਣੀ ਰਾਏ ਦਾ ਇਜ਼ਹਾਰ ਜ਼ਰੂਰ ਕਰਨਾ ਦੋਸਤੋ ਵੀਡੀਓ ਅੱਛੀ ਲੱਗੀ ਹੋ ਲਾਈਕ ਕਮੈਂਟ ਸ਼ੇਅਰ ਕਰਕੇ ਤੁਸੀਂ ਸਾਡੀ ਸੌਸਾ ਅਫਜ਼ਾਈ ਵੀ ਕਰ ਸਕਦੇ ਹੋ ਅਗਲੀ ਵੀਡੀਓ ਤੱਕ ਅਸੀਂ ਤੁਹਾਡੇ ਕੋਲ ਜਾਣਾ ਚਾਹੁੰਦੇ ਹਾਂ ਜੀ ਅੱਲਾ ਹਾਫਿਜ਼।